ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube ਚੈਨਲ ਸਟੱਡੀ ਪੁਆਇੰਟ ਵਿਦ ਐਂਟਰਟੇਨਮੈਂਟ ਪਰ। ਦੋਸਤੋ ਹੁਣ PSSSB ਕਲਰਕ ਐਗਜ਼ਾਮ ਹੋਣ ਤੋਂ ਬਾਅਦ ਜਿਹੜੇ ਕੈਂਡੀਡੇਟਾਂ ਦੇ ਵਧੀਆ ਮਾਰਕਸ ਬਣ ਰਹੇ ਹਨ ਉਹ ਟਾਈਪਿੰਗ ਟੈਸਟ ਦੀ ਵੇਟ ਕਰ ਰਹੇ ਹਨ ਕਿ ਟਾਈਪਿੰਗ ਟੈਸਟ ਕਦੋਂ ਹੋਵੇਗਾ ਅਤੇ ਟਾਈਪਿੰਗ ਟੈਸਟ ਦੀ ਤਿਆਰੀ ਕਰਨ ਦਾ ਕੀ ਤਰੀਕਾ ਹੈਗਾ ਗਾ। ਦੋਸਤੋ ਸਭ ਤੋਂ ਪਹਿਲਾਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਅਤੇ ਪੰਜਾਬ ਦੇ ਪੇਪਰਾਂ ਦੀ ਅਪਡੇਟ ਲੈਣ ਲਈ ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ ਤਾਂ ਕਿ ਸਾਡੀਆਂ ਅਪਡੇਟਸ ਅਤੇ ਵੀਡੀਓਜ਼ ਤੁਹਾਡੇ ਤੱਕ ਸਮੇਂ ਅਨੁਸਾਰ ਪਹੁੰਚਦੀਆਂ ਰਹਿਣ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਟੌਪਿਕ। ਦੋਸਤੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਟਾਈਪਿੰਗ ਟੈਸਟ ਲਈ ਕੀ ਇੰਸਟਰਕਸ਼ਨਸ ਹਨ। ਦੋਸਤੋ ਇਸ ਦੀ ਟਾਈਪਿੰਗ ਟੈਸਟ ਵਿੱਚ ਤੁਹਾਡੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ 30 ਵਰਡ ਪਰ ਮਿੰਟ ਦੀ ਸਪੀਡ ਮੰਗੀ ਗਈ ਹੈ ਵਿਦ 92% ਐਕੂਰੇਸੀ ਚਾਹੀਦੀ ਹੈ। ਜੇਕਰ ਤੁਹਾਡੀ ਐਕੂਰੇਸੀ 91% ਵੀ ਆਉਂਦੀ ਹੈ ਤਾਂ ਤੁਸੀਂ ਇਸ ਵਿੱਚੋਂ ਡਿਸਕੁਆਲੀਫਾਈ ਹੋ ਜਾਓਗੇ। ਇਹ ਜੋ ਟਾਈਪਿੰਗ ਟੈਸਟ ਹੈਗਾ ਤੁਹਾਡਾ ਚੰਕ ਸਿਸਟਮ ਵਿੱਚ ਲਿਆ ਜਾਵੇਗਾ, ਭਾਵ ਕਿ ਤੁਹਾਡੇ ਪੰਜਾਬੀ ਅਤੇ ਇੰਗਲਿਸ਼ ਵਿੱਚ ਦੋਨੇ 10-10 ਪੈਰੇ ਆਉਣਗੇ, ਜਿਸ ਵਿੱਚ ਟੋਟਲ ਤੁਹਾਨੂੰ 300 ਸ਼ਬਦ ਟਾਈਪ ਕਰਨਾ ਹੋਵੇਗਾ। ਦੋਸਤੋ ਇਸ ਟਾਈਪਿੰਗ ਟੈਸਟ ਲਈ ਤੁਹਾਡੀ ਵਧੀਆ ਪ੍ਰੈਕਟਿਸ ਹੋਣੀ ਚਾਹੀਦੀ ਹੈ, ਤੁਸੀਂ ਤਾਂ ਹੀ ਇਸ ਨੂੰ ਕੁਆਲੀਫਾਈ ਕਰ ਸਕਦੇ ਹੋ, ਕਿਉਂਕਿ ਦੋਸਤੋ ਆਪਾਂ ਹਜੇ ਮੰਨ ਕੇ ਚੱਲ ਸਕਦੇ ਹੈਗੇ ਆ ਕਿ ਆਪਣੇ ਕੋਲ 2 ਤੋਂ ਲੈ ਕੇ 3 ਮਹੀਨੇ ਆਪਣੇ ਕੋਲ ਇਸ ਟੈਸਟ ਲਈ ਹੈਗੇ ਆ ਅਤੇ ਇਸ ਦੇ ਲਈ 2 ਤੋਂ 3 ਮਹੀਨੇ ਐਫੀਸ਼ੀਐਂਟ ਨੇ ਹੈਗੇ, ਆਪਾਂ ਇਸ ਦੀ ਤਿਆਰੀ ਵਧੀਆ ਕਰ ਸਕਦੇ ਹੈਗੇ। ਦੋਸਤੋ ਇਹ ਜਿਹੜਾ ਤੁਹਾਡਾ ਟਾਈਪਿੰਗ ਟੈਸਟ ਹੈਗਾ ਗਾ ਫਰਵਰੀ ਵਿੱਚ ਜਾਂ ਮਾਰਚ ਦੇ ਫਸਟ ਵੀਕ ਹੋਣ ਦੇ ਪੂਰੇ ਚਾਂਸ ਨੇ ਹੈਗੇ, ਇਸ ਲਈ ਆਪਣੀ ਤਿਆਰੀ ਵਧੀਆ ਕਰੋ। ਅਤੇ ਦੋਸਤੋ ਇਸ ਤੋਂ ਬਾਅਦ ਕੈਂਡੀਡੇਟਾਂ ਦਾ ਇਹ ਵੀ ਸਵਾਲ ਆਉਂਦਾ ਹੈ ਕਿ ਸਾਨੂੰ ਕਿੰਨੇ ਘੰਟੇ ਟਾਈਪਿੰਗ ਕਰਨੀ ਚਾਹੀਦੀ ਹੈ। ਦੋਸਤੋ ਇਸ ਦੀ ਕੋਈ ਵੀ ਲਿਮਿਟ ਨਹੀਂ ਹੈਗੀ, ਕਿਉਂਕਿ ਤੁਹਾਡੇ ਕੋਲ ਹੁਣ ਇੱਕ ਲਿਮਿਟਡ ਟਾਈਮ ਹੈਗਾ। ਤੁਹਾਨੂੰ ਆਪਣੀ ਤਿਆਰੀ ਦੇਖਣੀ ਚਾਹੀਦੀ ਹੈ ਕਿ ਤੁਹਾਨੂੰ ਕਿੰਨੀ ਜ਼ਰੂਰਤ ਹੈਗੀ ਹੈ। ਜੇਕਰ ਤੁਹਾਡੀ ਸਪੀਡ ਵਧੀਆ ਆ ਰਹੀ ਹੈ ਤਾਂ ਤੁਹਾਨੂੰ 3 ਤੋਂ 4 ਘੰਟੇ ਬਹੁਤ ਨੇਗੇ। ਜੇਕਰ ਤੁਹਾਡੀ ਟਾਈਪਿੰਗ ਟੈਸਟ ਵਿੱਚ ਸਪੀਡ ਹਜੇ 20 ਦੇ ਕਰੀਬ ਫਿਰਦੀ ਹੈ, ਮਤਲਬ ਕਿ ਇੰਨੀ ਵੀ ਨਹੀਂ ਆ ਰਹੀ, ਤਾਂ ਤੁਹਾਨੂੰ 7 ਤੋਂ 8 ਘੰਟੇ ਵੀ ਟਾਈਪਿੰਗ ਕਰਨ ਦੀ ਜ਼ਰੂਰਤ ਪੈ ਸਕਦੀ ਹੈਗੀ, ਕਿਉਂਕਿ ਤੁਹਾਡੇ ਕੋਲ ਹੁਣ ਜ਼ਿਆਦਾ ਟਾਈਮ ਨਹੀਂ ਹੈਗਾ। ਇਸ ਲਈ ਕੋਈ ਲਿਮਿਟਡ ਟਾਈਮ ਨਹੀਂ ਹੈਗਾ ਵੀ ਤੁਹਾਨੂੰ ਇੰਨੇ ਘੰਟੇ ਹੀ ਟਾਈਪਿੰਗ ਕਰਨੀ ਚਾਹੀਦੀ ਹੈਗੀ ਆ। ਹੁਣ ਇਸ ਵਿੱਚ ਬਹੁਤ ਸਾਰੇ ਕੈਂਡੀਡੇਟ ਇਹ ਵੀ ਸੋਚਣਗੇ ਕਿ 7 ਤੋਂ 8 ਘੰਟੇ ਟਾਈਪਿੰਗ ਕਿਵੇਂ ਹੋ ਸਕਦੀ ਹੈ। ਦੋਸਤੋ ਜੇਕਰ ਤੁਹਾਡੇ ਵਿੱਚ ਲਗਨ ਹੈਗੀ ਹੈ ਕਿ ਤੁਸੀਂ ਪੇਪਰ ਨੂੰ ਪਾਸ ਕਰਨਾ ਹੈਗਾ ਤਾਂ ਤੁਸੀਂ 7 ਤੋਂ 8 ਘੰਟੇ ਵੀ ਕਰ ਸਕਦੇ ਹੈਗੇ ਹੋਗੇ। ਮੈਂ ਖੁਦ ਆਪਣੇ ਆਪ, ਕਿਉਂਕਿ ਉਸ ਟਾਈਮ ਵੀ ਜਿਸ ਟਾਈਮ ਮੈਂ ਇਸ ਦਾ ਟੈਸਟ ਦਿੱਤਾ ਸੀ ਉਦੋਂ ਵੀ 2 ਤੋਂ 2.5 ਮਹੀਨੇ ਹੀ ਮਿਲੇ ਸਨ। ਮੈਂ ਇਸ ਦੀ ਟਾਈਪਿੰਗ ਘੱਟੋ ਘੱਟ 6 ਤੋਂ 7 ਘੰਟੇ ਡੇਲੀ ਕਰਦਾ ਸੀਗਾ, ਤਾਂ ਵੀ ਮੇਰੀ ਸਪੀਡ ਵਧੀਆ ਆ ਗਈ ਸੀ ਅਤੇ ਵਧੀਆ ਟੈਸਟ ਕਲੀਅਰ ਹੋਇਆ ਸੀਗਾ। ਬਾਕੀ ਦੋਸਤੋ ਲਾਸਟ 'ਤੇ ਇਹੀ ਕਹਾਂਗਾ ਕਿ ਜੇਕਰ ਤੁਸੀਂ ਇਸ ਦੀ ਵਧੀਆ ਢੰਗ ਨਾਲ ਪ੍ਰੈਕਟਿਸ ਕਰਦੇ ਹੋ ਅਤੇ ਮਿਹਨਤ ਕਰਦੇ ਹੋ ਤਾਂ ਤੁਹਾਡਾ ਇਹ ਟੈਸਟ ਆਸਾਨੀ ਨਾਲ ਕਲੀਅਰ ਹੋ ਜਾਵੇਗਾ। ਇਹ ਟੈਸਟ ਕੋਈ ਬਹੁਤਾ ਡਿਫੀਕਲਟ ਨਹੀਂ ਹੁੰਦਾ ਹੈਗਾ ਗਾ, ਬਹੁਤ ਆਸਾਨ ਪੈਰਾਗ੍ਰਾਫਸ ਆਉਂਦੇ ਨੇਗੇ। ਇਸ ਦੀ ਤਿਆਰੀ ਲਈ ਆਪਣੇ ਕੋਲ 2 ਜੋ ਵਧੀਆ ਵੈਬਸਾਈਟ ਨੇ ਹੈਗੀਆਂ, ਇੱਕ ਤਾਂ ਹੈਗੀ ਹੈ ਪੰਜਾਬ ਐਗਜ਼ਾਮ ਪੋਰਟਲ, ਤੁਸੀਂ ਉਸ 'ਤੇ ਵੀ ਤਿਆਰੀ ਕਰ ਸਕਦੇ ਹੋ। ਉਸ ਵਿੱਚ ਉਸੇ ਤਰ੍ਹਾਂ ਹੀ ਚੰਕ ਸਿਸਟਮ ਵਿੱਚ ਪੈਰੇ ਹਨ ਜਿਸ ਟਾਈਪ ਦੇ ਆਪਾਂ ਨੂੰ ਪੇਪਰ ਵਿੱਚ ਆਉਣਗੇ, ਅਤੇ ਇੱਕ ਹੈਗੀ ਆ ਸਕਸੈਸ ਪਲੱਸ। ਇਹ ਦੋਨੇ ਵੈਬਸਾਈਟਾਂ ਹਨ ਜਿਸ ਤੋਂ ਤੁਸੀਂ ਇਸ ਦੀ ਪ੍ਰੈਕਟਿਸ ਕਰ ਸਕਦੇ ਹੈਗੇ ਹੋਗੇ। ਦੋਸਤੋ ਲਾਸਟ 'ਤੇ ਜੇਕਰ ਕਿਸੇ ਵੀ ਕੈਂਡੀਡੇਟ ਨੂੰ ਇਸ ਦੀ ਤਿਆਰੀ ਕਰਨ ਵਿੱਚ ਕੋਈ ਵੀ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਮੈਂ ਉਸ ਦਾ ਰਿਪਲਾਈ ਜ਼ਰੂਰ ਕਰਾਂਗਾ। ਦੋਸਤੋ ਪੰਜਾਬ ਦੇ ਪੇਪਰਾਂ ਦੀ ਅਪਡੇਟ ਲੈਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸਭ ਦਾ ਬਹੁਤ ਧੰਨਵਾਦ। ਆਪਾਂ ਜਲਦ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।